ਹੁਣ ਤੱਕ ਤਾਂ ਅਸੀਂ ਆਪਣੇ ਫੇਵਰੇਟ ਕਲਾਕਾਰਾਂ ਨੂੰ ਆਪਣੀ ਮਾਂ ਬੋਲੀ ਅਤੇ ਆਪਣੀ ਰਾਸ਼ਟਰੀ ਭਾਸ਼ਾ ਵਿੱਚ ਗਾਣੇ ਗਾਉਂਦੇ ਸੁਣਿਆ ਹੀ ਸੀ, ਯਾਨੀ ਕਿ ਪੰਜਾਬੀ ਅਤੇ ਹਿੰਦੀ ਵਿੱਚ। ਗੁਰੂ ਰੰਧਾਵਾ, ਬੋਹੀਮੀਆ, ਨੇਹਾ ਕੱਕੜ ਅਤੇ ਬਾਦਸ਼ਾਹ ਇਹ ਉਹ ਕਲਾਕਾਰ ਹਨ ਜਿਨ੍ਹਾਂ ਦੇ ਅਸੀਂ ਹਿੰਦੀ ਅਤੇ ਪੰਜਾਬੀ ਗਾਣੇ ਸੁਣੇ। ਤੁਹਾਨੂੰ ਇਹ ਸੁਣ ਕੇ ਬੜੀ ਖੁਸ਼ੀ ਹੋਵੇਗੀ ਕਿ ਇਹਨਾਂ ਚਾਰੋਂ ਨੇ ਤਾਮਿਲ ਅਤੇ ਤੇਲਗੂ ਭਾਸ਼ਾ ਵਿੱਚ ਗਾਣੇ ਗਾਏ। ਤੁਹਾਨੂੰ ਦੱਸ ਦਈਏ, ਇਹ ਗਾਣੇ ਬਾਲੀਵੁੱਡ ਦੀ ਆਉਣ ਵਾਲੀ ਫਿਲਮ ਸਟਰੀਟ ਡਾਂਸਰ ਦੇ ਹਨ ਅਤੇ ਇਹ ਮੂਵੀ ਹਿੰਦੀ ਭਾਸ਼ਾ ਦੇ ਨਾਲ ਨਾਲ ਤਾਮਿਲ ਅਤੇ ਤੇਲਗੂ ਵਿੱਚ ਵੀ ਰਿਲੀਜ਼ ਹੋਵੇਗੀ, ਜਿਸ ਕਾਰਨ ਇਸ ਫਿਲਮ ਦੇ ਹਿੰਦੀ ਦੇ ਨਾਲ ਨਾਲ ਤਾਮਿਲ ਅਤੇ ਤੇਲਗੂ ਵਰਜ਼ਨ ਦੇ ਗਾਣੇ ਵੀ ਰਿਕਾਰਡ ਕੀਤੇ ਗਏ। ਇਸ ਫਿਲਮ ਵਿੱਚ ਗੁਰੂ ਰੰਧਾਵਾ ਦਾ ਸੁਪਰਹਿੱਟ ਸੌਂਗ ਲਾਹੌਰ ਦਾ ਵੀ ਰੀਮੇਕ ਕੀਤਾ ਗਿਆ ਅਤੇ ਗੁਰੂ ਰੰਧਾਵਾ ਨੇ ਤਾਮਿਲ ਅਤੇ ਤੇਲਗੂ ਵਰਜ਼ਨ ਦੇ ਗਾਣੇ ਦੀ ਪੋਸਟ ਨੂੰ ਸ਼ੇਅਰ ਕਰਦੇ ਹੋਏ ਲਿਖਿਆ, ਲਾਹੌਰ ਇਜ਼ ਆਊਟ ਨਾਓ ਇਨ ਹਿੰਦੀ, ਪੰਜਾਬੀ, ਤਾਮਿਲ, ਤੇਲਗੂ। ਗ੍ਰੇਟ ਐਕਸਪੀਰੀਅੰਸ ਸਿੰਗਿੰਗ ਇਟ ਇਨ ਆਲ ਲੈਂਗੁਏਜਸ। ਗੁਰੂ ਰੰਧਾਵਾ ਦੇ ਲਾਹੌਰ ਗਾਣੇ ਦਾ ਤੇਲਗੂ ਨਾਮ ਲੜਕੀ ਲਾਹੌਰ ਯੂ ਨਿੰਦੀ ਹੈ। ਅਤੇ ਤਾਮਿਲ ਵਿੱਚ ਇਸੀ ਗਾਣੇ ਦਾ ਨਾਮ ਲਾਹੌਰ ਇਨ ਮੈਗਲ ਹੈ। ਅਗਰ ਇਸੀ ਦੇ ਨਾਲ ਹੁਣ ਗੱਲ ਕਰੀਏ ਬੋਹੀਮੀਆ ਦੇ ਗਾਣੇ ਦੁਆ ਕਰੋ ਦੀ, ਤਾਂ ਉਸਦਾ ਤਾਮਿਲ ਨਾਮ ਮਰਵਨ ਯਨ ਅੜਿਆਲਮ ਹੈ। ਅਤੇ ਇਸੀ ਗਾਣੇ ਦੇ ਤੇਲਗੂ ਵਰਜ਼ਨ ਦਾ ਨਾਮ ਉਹ ਦੇਵਾ ਦੇਵਾ ਹੈ। ਬਾਦਸ਼ਾਹ ਅਤੇ ਨੇਹਾ ਕੱਕੜ ਦੇ ਗਾਣੇ ਗਰਮੀ ਦਾ ਸੰਬਰ ਮੈਂ ਕਰ ਦਸਮਰ ਤੋ ਲੰਬਰ ਵੀ ਨੀ ਮੈਂ ਹੂੰ ਹਮਰ। ਤੇਲਗੂ ਵਰਜ਼ਨ ਦਾ ਨਾਮ ਓਲੈਮੀ ਹੈ। ਅਤੇ ਤਮਿਲ ਵਰਜ਼ਨ ਦਾ ਨਾਮ ਕਡਾਲ ਥੀ ਹੈ। ਤੁਹਾਨੂੰ ਦੱਸ ਦਈਏ, ਹਿੱਟ ਪੰਜਾਬੀ ਗਾਣੇ ਇਲੀਗਨ ਵੈਪਨ ਦਾ ਵੀ ਇਸ ਵਿੱਚ ਰੀਮੇਕ ਕੀਤਾ ਗਿਆ, ਪਰ ਇਸ ਗਾਣੇ ਦਾ ਹਿੰਦੀ ਵਰਜ਼ਨ ਗਾਇਆ ਤਾਂ ਗੈਰੀ ਸੰਧੂ ਅਤੇ ਜੈਸਮਿਨ ਸੈਂਡਲਸ ਨੇ, ਪਰ ਇਸ ਗਾਣੇ ਦਾ ਤੇਲਗੂ ਅਤੇ ਤਮਿਲ ਵਰਜ਼ਨ ਗਾਇਆ ਬਰਗਾਵੀ ਪਿੱਲੀ ਅਤੇ ਸਾਈਚਰਨ ਭਾਸਕਰ ਰਾਉਣੀ ਨੇ। ਇਸੀ ਗਾਣੇ ਦਾ ਤਮਿਲ ਵਰਜ਼ਨ ਦਾ ਨਾਮ ਯਨੋਡਾ ਅਗਾਜ਼ਮ ਹੈ। ਅਤੇ ਲੀਗਨ ਵੈਪਨ ਦੇ ਤੇਲਗੂ ਵਰਜ਼ਨ ਦਾ ਨਾਮ ਬਰੂ ਬਰੂ ਬਲੀਕਾਰ ਹੈ। ਜਿੰਨਾ ਪਿਆਰ ਪੰਜਾਬ ਦੇ ਵਿੱਚ ਲਾਹੌਰ ਅਤੇ ਇਲੀਗਲ ਵੈਪਨਾਂ ਵਰਗੇ ਗਾਣੇ ਨੂੰ ਮਿਲਿਆ, ਹੁਣ ਦੇਖਣਾ ਹੋਊਗਾ ਕਿ ਉਨਾ ਹੀ ਪਿਆਰ ਇਹਨਾਂ ਗਾਣਿਆਂ ਦੇ ਤਾਮਿਲ ਅਤੇ ਤੇਲਗੂ ਵਰਜ਼ਨ ਨੂੰ ਵੀ ਮਿਲਦਾ ਹੈ ਜਾਂ ਨਹੀਂ। ਇਹਨਾਂ ਗਾਣਿਆਂ ਵਿੱਚੋਂ ਤੁਹਾਨੂੰ ਕਿਹੜਾ ਗਾਣਾ ਤਾਮਿਲ ਜਾਂ ਤੇਲਗੂ ਭਾਸ਼ਾ ਵਿੱਚ ਵਧੀਆ ਲੱਗਿਆ? ਹੋਰ ਵੀ ਲੇਟੈਸਟ ਅਪਡੇਟਸ ਲਈ ਤੁਸੀਂ ਦੇਖਦੇ ਰਹੋ ਰੁਤਬਾ ਪੰਜਾਬ।